police forces across Canada probe string of extortion cases. From one of the investigating police forces suggests at least some extortion attempts in Abbotsford, British Columbia may be linked to an Indian gangster named Lawrence Bishnoi, a man the Indian government calls a terrorist and accuses of links to the separatist Khalistan movement. ਜਿਹੜੀ NIA ਹੈ ਉਹਨੇ ਪਿਛਲੇ ਮਹੀਨੇ ਹੀ ਇੱਕ ਜਿਹੜੀ ਹੈ ਨਿਊਜ਼ ਰਿਲੀਜ਼ ਕਿਹਾ ਸੀ ਬਿਸ਼ਨੋਈ ਗੈਂਗ ਜਿਹੜੀ ਹੈ ਉਹ ਪ੍ਰੋ ਖਾਲਿਸਤਾਨੀ ਐਲੀਮੈਂਟਸ ਨਾਲ ਇਨ ਟੱਚ ਹੈ ਕੈਨੇਡਾ ਔਰ ਦੂਸਰਿਆਂ 'ਚ। 18 ਜੂਨ ਨੂੰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਹੈ। 18 ਸਤੰਬਰ ਨੂੰ ਜਸਟਿਨ ਟਰੂਡੋ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇਹਦਾ ਇੰਕਸ਼ਾਫ ਕਰਦੇ ਨੇ ਔਰ ਅਕਤੂਬਰ ਮਹੀਨੇ ਤੋਂ ਲੈ ਕੇ ਹੁਣ ਤੱਕ ਇਹਨਾਂ 3-4 ਮਹੀਨਿਆਂ 'ਚ ਅਚਾਨਕ ਬੜੀ ਤੇਜ਼ੀ ਦੇ ਨਾਲ ਫਿਰੌਤੀ ਮੰਗਣ ਦੀਆਂ ਘਟਨਾਵਾਂ ਗੈਂਗਸਟਰਾਂ ਦੇ ਨਾਂ ਥੱਲੇ ਔਰ ਉਹ ਵੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਂ ਥੱਲੇ ਜਿਨ੍ਹਾਂ ਟਾਊਨਸ ਦੇ ਵਿੱਚ ਔਰ ਜਿਹੜੀ ਕੁਛ ਤਾਂ ਉਹ ਨੇ ਜਿਨ੍ਹਾਂ ਨੇ ਫਿਰੌਤੀ ਦਿੱਤੀ ਵੀ। ਲਾਰੈਂਸ ਬਿਸ਼ਨੋਈ ਉਹ ਹੈ ਜਿਹਨੇ ਸਿੱਧੂ ਮੂਸੇਵਾਲੇ ਦੇ ਮਰਡਰ ਦੀ ਜ਼ਿੰਮੇਵਾਰੀ ਲਈ, ਜਿਹੜਾ ਜੇਲ੍ਹ 'ਚ ਬੈਠਾ ਇੰਟਰਵਿਊ ਦੇ ਰਿਹਾ ਭਾਰਤ ਮਾਤਾ ਕੀ ਜੈ ਕਹਿ ਕੇ ਵੀ ਮੈਂ ਤਾਂ ਦੇਵੀ ਦਾ ਪੁਜਾਰੀ ਔਰ ਫਲਾਣਾ, ਉਹ ਸਾਰਾ ਪਾਰਟ ਹੈ। ਲੇਕਿਨ ਇਹਨਾਂ ਨੂੰ ਲੱਗਾ ਕਿ ਵੀ ਜੇ ਉਹਦੇ ਥੱਲੇ ਹੀ ਰਿਹਾ ਤੇ ਇਹ ਤਾਂ ਗੱਲ ਫਿਰ ਇੰਡੀਅਨ ਸਟੇਟ ਇਹਦੇ ਲਈ ਜ਼ਿੰਮੇਵਾਰ ਹੋ ਜਿਹੜੀ ਹੈ। ਉਹਨਾਂ ਨੇ ਕਿਹਾ ਜੀ ਲਾਰੈਂਸ ਬਿਸ਼ਨੋਈ ਨੂੰ ਖਾਲਿਸਤਾਨੀਆਂ ਨਾਲ ਜੋੜੋ। ਇੱਕ ਤਾਂ ਉਹ ਕੈਨੇਡਾ ਦੇ ਲਈ ਟਰਬਲ ਕ੍ਰੀਏਟ ਕਰ ਰਹੇ ਨੇ ਲਾ ਐਂਡ ਆਰਡਰ ਦੇ ਨਾਂ ਥੱਲੇ। ਇਹ ਵੀ ਦੱਸ ਰਹੇ ਨੇ ਜੀ ਇਹ ਕੋਈ ਪ੍ਰੋਪਰਲੀ ਗਵਰਨਡ ਮੁਲਕ ਨਹੀਂ ਹੈ, ਇੱਕ ਤੁਸੀਂ ਪੈਨਿਕ ਕ੍ਰੀਏਟ ਕਰ ਰਹੇ ਹੋ। ਜਿਹਨਾਂ ਤੋਂ ਐਕਸਟੋਰਸ਼ਨ ਦੀ ਮਨੀ ਮੰਗੀ ਜਾਂਦੀ ਹੈ ਉਹ ਕੋਈ ਗੋਰੇ ਕਾਲੇ ਪੀਲੇ ਨਹੀਂ ਨੇ, ਉਹ ਮੋਸਟਲੀ ਸਿੱਖ ਸਕਸੈਸਫੁਲ ਕਾਰੋਬਾਰੀ ਨੇ। ਸੋ ਮਤਲਬ ਇਹ ਹੈ ਵੀ ਜਿਹੜੇ ਲੋਕ ਮਾੜੇ ਮੋਟੇ ਕਾਰੋਬਾਰੀ ਵਰਲਡ ਵਾਲੇ ਥੋੜ੍ਹੀ ਬਹੁਤ ਹਮਦਰਦੀ ਵੀ ਰੱਖਦੇ ਹੋਣਗੇ ਜਾਂ ਸਿੱਖ ਕਾਜ਼ਜ਼ ਲਈ ਕੰਟਰੀਬਿਊਟ ਵੀ ਕਰਦੇ ਹੋਣਗੇ ਔਰ ਲੋਕਾਂ ਦੇ ਵਿੱਚ ਫਿਰ ਇਹ ਬਦਨਾਮੀ ਕਿ ਜੀ ਅਸੀਂ ਇੱਦਾਂ ਦੇ ਖਾਲਿਸਤਾਨ ਤੋਂ ਕੀ ਲੈਣਾ, ਪੁਲਿਸ ਜਾਂ ਦੂਜੇ ਇੱਧਰ ਡਾਈਵਰਟ ਹੋਏਗੀ। ਦੂਸਰੇ ਪਾਸੇ ਜਿਹੜੀਆਂ ਨੇ ਕੁਛ ਕਮਜ਼ੋਰੀਆਂ ਰਹਿਣਗੀਆਂ ਗਵਰਨੈਂਸ ਦੇ ਵਿੱਚ, ਫਿਰ ਜਿਹੜੇ ਨੌਨ ਸਿੱਖ ਪੋਪੂਲੇਸ਼ਨ ਹੈ ਵਾਈਟਸ ਆ ਦੂਸਰੇ ਚਾਈਨੀਜ਼ ਆ ਜਿਹੜੇ ਵੀ ਕਹਿੰਦੇ ਉਹ ਵੀ ਕਹਿਣਗੇ ਕਿ ਜੀ ਅਸੀਂ ਵੀ ਡੋਂਟ ਵਾਂਟ ਥੀਸ ਡਰਟੀ ਲਿਨਨਸ ਟੂ ਬੀ ਵਾਸ਼ਡ ਔਨ ਆਵਰ ਲੈਂਡ, ਇਹਨਾਂ ਨੂੰ ਬਾਹਰ ਕੱਢੋ। ਇਟ ਇਜ਼ disingenuous and misleading to describe Mr. Bishnoi as a supporter of Khalistan. कि बिश्नोई कितों खालिस्तान का supporter हो गया, भी ये misinformation है। It is difficult to understand how India allows a gangster who has been in custody for almost 10 years to operate a criminal network out of prison and even conduct multiple interviews with the media. क्या जी उधर वो निजर मारे इधर जस्टिन ट्रूडो ने ऑल ऑफ ए सडन ये हो गया जी देखो खालिस्तानिया दी ये फरौती और दूजा तीजा निकल रहा है। दर्शकों ब्रेक तो बाद तुहाडा सब दा भरपूर स्वागत है। सो व्यूअर्स दूसरे सैगमेंट ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਜਦੋਂ ਤੋਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਭਾਰਤ ਸਰਕਾਰ ਨੂੰ ਹਰਦੀਪ ਸਿੰਘ ਨਿੱਜਰ ਦੇ ਕਤਲ ਕੇਸ ਵਿੱਚ ਜ਼ਿੰਮੇਵਾਰ ਦੱਸਿਆ ਹੈ। ਕੈਨੇਡਾ ਵਿੱਚ ਗੈਂਗਸਟਰਾਂ ਵੱਲੋਂ ਵਪਾਰੀਆਂ ਤੋਂ ਜਿਹੜਾ ਫਰੋਤੀ ਲੈਣ ਦੀਆਂ ਘਟਨਾਵਾਂ ਬੜੀ ਤੇਜ਼ੀ ਨਾਲ ਵੱਧ ਰਹੀਆਂ ਨੇ ਔਰ ਸਾਰੀ ਬ੍ਰਿਟਿਸ਼ ਕੋਲੰਬੀਆ ਤੋਂ ਲੈ ਕੇ ਬ੍ਰੈਂਪਟਨ ਓਨਟਾਰੀਓ ਤੱਕ 100 ਤੋਂ ਜ਼ਿਆਦਾ ਘਟਨਾਵਾਂ ਪੁਲਿਸ ਦੇ ਨੋਟਿਸ ਵਿੱਚ ਆਈਆਂ ਨੇ ਔਰ ਇਹਨਾਂ ਫਰੋਤੀ ਦੀਆਂ ਧਮਕੀਆਂ ਲਈ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰਾਂ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਔਰ ਇਉਂ ਜਾਪਦਾ ਹੈ ਕਿ ਭਾਰਤੀ ਡੀਪ ਸਟੇਟ ਇੱਕ ਤੀਰ ਨਾਲ ਦੋ ਨਿਸ਼ਾਨੇ ਫੁੰਡ ਰਹੀ ਹੈ। ਇੱਕ ਪਾਸੇ ਉਹ ਕੈਨੇਡਾ ਸਰਕਾਰ ਨੂੰ ਲਾਚਾਰ ਬਣਾ ਰਹੀ ਹੈ ਅਤੇ ਦੂਸਰੇ ਪਾਸੇ ਲਾਰੈਂਸ ਬਿਸ਼ਨੋਈ ਖਾਲਿਸਤਾਨ ਨਾਲ ਜੋੜ ਕੇ ਖਾਲਿਸਤਾਨ ਦੇ ਸੰਘਰਸ਼ ਨੂੰ ਵੀ ਜਿਹੜਾ ਬਦਨਾਮ ਕਰ ਰਹੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਰਾਜ ਸਾਹਿਬ ਕੀ ਵਿਚਾਰਾਂ ਨੇ? देखो इंडियन स्टेट ना सिर्फ मर्डरर स्टेट है और ट्रांसनैशनल रिप्रैशन उन्होंने एज ए वैपन ओपनली इवन अमरीका कैनेडा की धरती पर भी इस्तेमाल करना शुरू किया है। एक बहुत ही पोलिटिकली डर्टी स्टेट है जिहड़ी जो ਉਹਦਾ ਝੂਠ है ਜਾਂ जो उन्होंने अपना टैरर है ਉਹਨੂੰ ਲੁਕਾਉਣ ਦੇ ਲਈ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ
ਔਰ ਅਸੀਂ ਕੱਲ੍ਹ ਜ਼ਿਕਰ ਕੀਤਾ ਸੀ ਕਿ ਐਸ ਜੈ ਸ਼ੰਕਰ ਨੇ ਜਿਹੜੀ ਇੱਕ ਇੰਟਰਵਿਊ ਦਿੱਤੀ ਔਰ ਆਪਣੀ ਕਿਤਾਬ ਬੇਸਡ ਔਨ ਰਾਮਾਇਣਾ ਦੇ ਨਾਂ ਥੱਲੇ ਕਿ ਜੀ ਫੋਰਨ ਪਾਲਿਸੀ ਕੀ ਹੈ, ਉਹਦੇ 'ਚ ਉਹਨੇ ਕੈਨੇਡਾ ਦੇ ਖਿਲਾਫ ਖਾਸ ਤੌਰ 'ਤੇ ਜਸਟਿਨ ਟਰੂਡੋ ਦੇ ਖਿਲਾਫ ਪੂਰੀ ਤਰ੍ਹਾਂ ਜ਼ਹਿਰ ਉਗਲਿਆ। ਔਰ ਜਦੋਂ ਉਹਨਾਂ ਜਰਨਲਿਸਟਾਂ ਨੇ ਪੁੱਛਿਆ ਕਿ ਭਾਈ ਅਮਰੀਕਾ ਨੇ ਵੀ ਤਾਂ ਤੁਹਾਡੇ 'ਤੇ ਇਹੀ ਚਾਰਜ ਲਾਏ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ, ਔਰ ਅਮਰੀਕਾ ਨੇ ਤਾਂ ਜਿਹੜੀ ਹੈ ਪ੍ਰੋਪਰ ਇੰਡਾਇਕਟਮੈਂਟ ਫਾਈਲ ਕੀਤੀ ਹੈ, ਔਰ ਕੈਨੇਡਾ ਔਰ ਅਮਰੀਕਾ ਬਾਰੇ ਤੁਹਾਡੀ ਅੱਡ ਲਾਈਨ ਕਿਉਂ ਹੈ? ਤਾਂ ਉਹਨੇ ਕਿਹਾ ਜਿਵੇਂ ਉਹ ਭਿੱਜੀ ਬਿੱਲੀ ਬਣ ਕੇ ਕਿ ਜੀ ਨਹੀਂ ਅਮਰੀਕਾ ਨੇ ਤਾਂ ਸਾਨੂੰ ਕੋਈ ਸਬੂਤ ਦਿੱਤੇ, ਹਾਲਾਂ ਕੋਰਟ ਦੱਸੇਗਾ ਸਬੂਤ ਠੀਕ ਨੇ ਕਿ ਨਹੀਂ, ਲੇਕਿਨ ਕੈਨੇਡਾ ਨੇ ਜਿਹੜਾ ਫਰੀडम ਆਫ ਐਕਸਪ੍ਰੈਸ਼ਨ ਦਾ ਗਲਤ ਇਸਤੇਮਾਲ ਕੀਤਾ, ਅਮਰੀਕਾ ਨੇ ਤਾਂ ਕਰਬ ਕੀਤਾ ਹੋਇਆ। ਔਰ ਅਸੀਂ ਕੱਲ੍ਹ ਜ਼ਿਕਰ ਕੀਤਾ ਸੀ ਕਿ ਅਮਰੀਕਾ ਦੀ ਫਸਟ ਅਮੈਂਡਮੈਂਟ ਤੋਂ ਸਟਰੋਂਗਰ ਦੁਨੀਆ ਦੇ ਕਿਸੇ ਕਾਨਸਟੀਟਿਊਸ਼ਨ 'ਚ ਕੋਈ ਫਰੀडम ਆਫ ਐਕਸਪ੍ਰੈਸ਼ਨ ਦਾ ਕਾਨਸੈਪਟ ਨਹੀਂ ਹੈ। ਔਰ ਨਾ ਅਮਰੀਕਾ ਨੇ ਕੋਈ ਖਾਲਿਸਤਾਨ ਰੈਫਰੈਂਡਮ 'ਤੇ ਪਾਬੰਦੀ ਲਾਈ ਹੈ, ਨਾ ਉਹਨਾਂ ਨੇ ਕਦੇ ਕਿਸੇ ਰੈਲੀ 'ਤੇ ਲਾਈ ਹੈ। ਰਾਦਰ ਜਿਸ ਦਿਨ 22 ਜੂਨ ਨੂੰ ਮੋਦੀ ਔਰ ਬਾਈਡਨ ਵਾਈਟ ਹਾਊਸ 'ਚ ਮਿਲ ਰਹੇ ਸੀ, ਅਸੀਂ 100 ਕਦਮਾਂ ਦੀ ਵਿੱਥ 'ਤੇ ਸਾਡੀਆਂ ਆਵਾਜ਼ਾਂ ਉੱਥੋਂ ਤੱਕ ਪਹੁੰਚ ਰਹੀਆਂ ਸੀ ਅੰਦਰ ਤੱਕ, ਔਰ ਸਾਨੂੰ ਪ੍ਰੋਟੈਸਟ ਉਹਨਾਂ ਨੇ ਅਲਾਉ ਕੀਤਾ ਕੈਪੀਟਲ ਹਿੱਲ ਦੇ ਅੰਦਰ। ਅਸੀਂ ਉਸ ਤੋਂ ਪ੍ਰੀਵੀਅਸ ਈਵਨਿੰਗ ਆਪਣਾ ਇੱਕ ਸੈਸ਼ਨ ਕੀਤਾ। ਸੋ ਇਹ ਬਿਲਕੁਲ ਝੂਠ। ਪਰ ਨਾਲ ਉਹ ਕਹਿ ਰਿਹਾ ਕੈਨੇਡਾ ਉਹਨੇ ਸੈਪਰੇਟਿਸਟ ਨੂੰ ਸਪੇਸ ਹੀ ਨਹੀਂ ਦਿੱਤਾ। ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਿਹੜੀ ਫਾਰਮਰ ਮੂਵਮੈਂਟ, ਉਹਨੇ ਫਾਰਮਰ ਨਹੀਂ, ਉਹਨੇ ਕਿਹਾ ਜੀ ਪੰਜਾਬ ਦੇ ਇਸ਼ੂ 'ਤੇ ਉਹਨੇ ਬਿਆਨ ਦੇ ਕੇ ਸਿੱਧੇ ਤੌਰ 'ਤੇ ਜਿਹੜਾ ਉਹ ਇੰਟਰਫੀਅਰ ਕੀਤਾ। ਹੁਣ ਇਹਨੂੰ ਕੋਈ ਪੁੱਛੇ ਕਿ ਵੀ ਜਦੋਂ ਤੁਸੀਂ ਤਾਮਿਲਾਂ ਦੇ ਮਾਮਲੇ ਦੇ ਵਿੱਚ ਸ੍ਰੀਲੰਕਾ ਨੂੰ ਕਹਿੰਦੇ ਹੋ ਕਿ ਜੀ ਜਿਹੜਾ ਤਾਮਿਲ ਨੇ ਜਾਫਨਾ ਜਾਂ ਈਸਟ ਦੇ ਜਾਂ ਦੂਜੇ ਉਹਨਾਂ ਦੀ ਨੂੰ ਇੰਟਰਨਲ ਆਟੋਨਮੀ ਦਿੱਤੀ ਜਾਏ, ਅਤੇ ਤੁਸੀਂ ਕੈਨੇਡਾ ਉਹਨਾਂ ਦੇ ਸ੍ਰੀਲੰਕਾ ਦੇ ਮਾਮਲਿਆਂ 'ਚ ਦਖਲ ਅੰਦਾਜ਼ੀ ਨਹੀਂ ਕਰ ਰਹੇ ਹੁੰਦੇ। ਜਦੋਂ ਤੁਸੀਂ ਨੇਪਾਲ ਨੂੰ ਕਹਿੰਦੇ ਹੋ, ਹੁਣ ਵੀ ਨੇਪਾਲ ਦਾ ਜਿਹੜਾ ਰੀਜਨ 4-5 ਜ਼ਿਲ੍ਹੇ ਬਿਹਾਰ ਦੇ ਨਾਲ ਲੱਗਦੇ ਨੇ, ਉਸ ਮਾਧਵੀ ਗਰੁੱਪ ਹੈ ਉਹਨਾਂ ਦਾ ਜਿਹੜਾ ਪਾਰਲੀਮੈਂਟ 'ਚ ਬੰਦਾ ਹੈ ਨੇਪਾਲ ਦੀ 'ਚ, ਉਹ ਪਹੁੰਚਿਆ ਹੋਇਆ ਦਿੱਲੀ 'ਚ ਅੱਜ ਕੱਲ੍ਹ, ਔਰ ਉਹ ਇੰਟਰਵਿਊ ਦੇ ਰਿਹਾ ਕਿ ਜੀ ਨੇਪਾਲ ਦੇ ਕਾਨਸਟੀਟਿਊਸ਼ਨ ਦੇ ਥੱਲੇ ਸਾਨੂੰ ਕੋਈ ਹੱਕ ਨਹੀਂ, ਅਸੀਂ ਉਹ ਤਾਂ ਨੇਪਾਲ 'ਚੋਂ ਨਿਕਲ ਕੇ ਆ ਕੇ ਤੁਹਾਡੀ ਧਰਤੀ 'ਤੇ ਆ ਕੇ ਉਹ ਜਿਹੜਾ ਉੱਥੋਂ ਦਾ ਪ੍ਰਾਈਮ ਮਿਨਿਸਟਰ ਹੈ ਪ੍ਰਚੰਡਾ ਔਰ ਦੂਸਰੇ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ। ਉਦੋਂ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਕਿਸੇ ਮੁਲਕ ਦੀ ਹੋਰ ਸੋਵਰਨਿਟੀ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੇ ਹੋ, ਜਾਂ ਜਿਹੜੇ ਉਸ ਦੀ ਸੋਵਰਨਿਟੀ ਜਾਂ ਉਸ ਦੇ ਕਾਨਸਟੀਟਿਊਸ਼ਨ ਨੂੰ ਚੈਲੰਜ ਕਰ ਰਹੇ ਨੇ, ਤੁਸੀਂ ਉਹਨਾਂ ਦਾ ਪੱਖ ਪੂਰ ਰਹੇ ਹੋ। ਹਾਲਾਂ ਜਿਹੜੀ ਜਸਟਿਨ ਟਰੂਡੋ ਦੀ ਫਾਰਮਰ ਮੂਵਮੈਂਟ ਵੇਲੇ ਵੀ ਸਟੇਟਮੈਂਟ ਸੀ, ਉਹ ਪੀਸਫੁਲ ਅਸੈਂਬਲੀ ਦੇ ਰਾਈਟ ਦੀ ਗੱਲ ਸੀ, ਕਿਉਂਕਿ ਜ਼ਾਹਰ ਹੈ ਕਿ ਜਦੋਂ ਸ਼ੰਭੂ ਤੋਂ ਸਿੰਘੂ ਤੱਕ ਆਉਂਦੇ ਆ, ਜਿਵੇਂ ਹਰਿਆਣੇ ਦੇ ਵਿੱਚ ਇਹਨਾਂ ਨੇ ਸੜਕ ਪੱਟੀ, ਬੁਲਡੋਜ਼ਰ ਲਿਆ ਕੇ ਬੜੇ ਜਿਹੜੀਆਂ ਨੇ ਉਹ ਰੌਕਸ ਸੜਕ ਦੇ ਵਿੱਚ ਰੱਖੀਆਂ, ਔਰ ਜਿਵੇਂ ਉਹਨਾਂ ਨੇ ਵਾਟਰ ਕੈਨਨ ਯੂਜ਼ ਕੀਤੀਆਂ, ਸਿਰਫ ਜਸਟਿਨ ਟਰੂਡੋ ਦੀ ਔਰ ਉਸੇ ਲਾਈਨ ਦੇ ਉੱਤੇ ਅਮਰੀਕਨ ਕਾਂਗਰਸਮੈਨਾਂ ਦੀ ਸਟੇਟਮੈਂਟ ਵੀ ਸੀ, ਬ੍ਰਿਟਿਸ਼ ਮੈਂਬਰ ਪਾਰਲੀਮੈਂਟਸ ਦੀ ਵੀ ਸੀ ਕਿ ਵੀ ਕਿਸੇ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਰਾਈਟ ਟੂ ਅਸੈਂਬਲ ਹੈ, ਰਾਈਟ ਟੂ ਪ੍ਰੋਟੈਸਟ ਹੈ, ਇਹ ਮੁੱਢਲਾ ਜਮਹੂਰੀਅਤ ਦਾ ਹੱਕ ਹੈ। ਖੇਤੀ ਕਾਨੂੰਨਾਂ ਦੇ ਠੀਕ ਜਾਂ ਗਲਤ ਹੋਣ 'ਤੇ ਕਿਸੇ ਜਿਹੜਾ ਨਾ ਜਸਟਿਨ ਟਰੂਡੋ ਨੇ ਕੁਛ ਕਿਹਾ ਸੀ, ਲੇਕਿਨ ਤੁਸੀਂ ਜੇ ਝੂਠ ਹੀ ਬੋਲਣਾ ਹੈ ਤੇ ਡਟ ਕੇ ਝੂਠ ਬੋਲੋ। ਸੋ ਜਦੋਂ ਅਸੀਂ ਇਸ ਇੰਟਰਵਿਊ ਦੇ ਉੱਤੇ ਵੀ ਗੱਲ ਕੀਤੀ ਤੇ ਮੈਂ ਇਹ ਕਿਹਾ ਸੀ, ਮੈਂ ਕਿਹਾ ਜੀ ਇਹਨਾਂ ਦਾ ਜਿਹੜਾ ਟਾਇਰੇਡ ਹੈ ਅਗੇਂਸਟ ਕੈਨੇਡਾ ਉਹ ਬਰਾਬਰ ਜਾਰੀ ਹੈ, ਔਰ ਇਸ ਤੋਂ ਇਹ ਲੱਗਦਾ ਹੈ ਕਿ ਵੀ ਇਹ ਆਪਣੇ ਝੂਠ ਨੂੰ, ਜਾਂ ਇਸ ਤੋਂ ਪਹਿਲਾਂ ਕਿ ਜਦੋਂ ਤੱਕ ਨਿੱਜਰ ਦੇ ਮਾਮਲੇ 'ਚ ਜਿਹੜੀ ਹੈ ਉਹ ਇੰਡਾਇਕਟਮੈਂਟ ਔਰ ਅਰੇਨਮੈਂਟ ਤੱਕ ਗੱਲ ਜਾਂਦੀ ਹੈ, ਇਹ ਆਪਣੀ ਕੁਛ ਨਾ ਕੁਛ ਹੋਰ ਇਸ ਕਿਸਮ ਦੀ ਕਾਰਵਾਈ ਵੀ ਕਰਕੇ ਉਹ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਸੱਚਮੁੱਚ ਕੈਨੇਡਾ ਜਿਹੜਾ ਹੈ ਉਹ ਨਾ ਤਾਂ ਆਪਣੇ ਆਪ ਨੂੰ ਗਵਰਨ ਕਰ ਸਕਦਾ ਹੈ, ਤੇ ਉਸ ਦੇ ਵਿੱਚ ਖਾਲਿਸਤਾਨੀ ਨਾਂ ਦੇ ਥੱਲੇ ਜਿਹੜਾ ਉਹ ਦਹਿਸ਼ਤਗਰਦੀ ਵੜੀ ਹੋਈ ਹੈ। ਔਰ ਇਹੀ ਕਾਰਨ ਹੈ ਕਿ ਈਵਨ ਖਾਲਿਸਤਾਨ ਰੈਫਰੈਂਡਮ ਤੋਂ ਪਹਿਲਾਂ ਤੁਸੀਂ ਦੇਖੋਗੇ ਕਿ ਭਾਈ ਉਹ ਟੋਰਾਂਟੋ ਹੋਏ, ਸਰੀ ਹੋਏ, ਈਵਨ ਕੈਲੀਫੋਰਨੀਆ ਜਾਂ ਆਸਟ੍ਰੇਲੀਆ 'ਚ ਮੰਦਰਾਂ ਦੀ ਵੈਂਡਲਾਈਜੇਸ਼ਨ ਦੇ ਨਾਂ ਥੱਲੇ, ਹਾਲਾਂ ਕੰਧ ਦੇ ਉੱਤੇ ਕੁਛ ਲਿਖਿਆ, ਔਰ ਉਦੋਂ ਕੀ ਕੈਮਰੇ ਇਹਨਾਂ ਦੇ ਬੰਦ ਹੁੰਦੇ ਨੇ ਜਾਂ ਕੈਮਰੇ ਲੱਗੇ ਹੀ ਨਹੀਂ ਹੁੰਦੇ, ਔਰ ਕੋਈ ਸਬੂਤ ਵੀ ਅਜੇ ਤੱਕ ਇੱਕ ਵੀ ਕੇਸ ਦੇ ਵਿੱਚ ਕਿਸੇ ਥਾਂ ਦੇ ਉੱਤੇ ਵੀ ਕਿਸੇ ਸਿੱਖ ਨੂੰ ਜਿਹੜਾ ਉਹ ਇੰਡਾਇਕਟ ਨਹੀਂ ਕੀਤਾ ਗਿਆ, ਕਿਉਂਕਿ ਉਹ ਹੈ ਹੀ ਨਹੀਂ, ਇਹਨਾਂ ਦਾ ਕੰਮ ਹੀ ਇਹਨਾਂ ਦਾ ਆਪਣਾ ਹੁੰਦਾ। ਲੇਕਿਨ ਇੱਕ ਜਿਹੜਾ ਬੜੀ ਖਤਰਨਾਕ ਖੇਡ ਜਦੋਂ ਇਹ ਬਾਰ-ਬਾਰ ਇਹਨਾਂ ਦੀ NIA ਵਾਲੇ ਔਰ ਇਹਨਾਂ ਦੇ ਪੋਲੀਟੀਕਲ ਹਾਈ ਕਮਿਸ਼ਨਰ ਕੈਨੇਡਾ ਦੇ ਵਿੱਚ ਇਹ ਬਿਆਨ ਦਿੰਦੇ ਨੇ
ਕਿ ਜੀ ਇਹ ਤਾਂ ਨੈਕਸਸ ਹੈ ਗੈਂਗਸਟਰਸ ਦੀ ਔਰ ਖਾਲਿਸਤਾਨੀਆਂ ਦੀ, ਵੈਪਨਸ ਔਰ ਡਰੱਗਸ ਔਰ ਫਲਾਣਾ ਤੇ ਢਿਮਕਾ। ਤੇ ਉਦੋਂ ਇਹ ਸਾਨੂੰ ਲੱਗਦਾ ਸੀ ਕਿ ਵੀ ਇੱਕ ਤਾਂ ਚਲੋ ਵਾਇਲੈਂਸ ਕਰਵਾਉਣਗੇ, ਜਿਹੜੀ ਕੋਸ਼ਿਸ਼ ਉਹਨਾਂ ਨੇ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ ਵੀ ਕੀਤੀ, ਲੇਕਿਨ ਉਹ ਸ਼ਾਇਦ ਕੈਨੇਡੀਅਨ ਏਜੰਸੀਆਂ ਦੀ ਚੌਕਸੀ, ਕਿਉਂਕਿ ਇੱਕ ਮਰਡਰ ਐਡਮਿੰਟਨ ਦੇ ਵਿੱਚ ਹੋਇਆ ਜਿਹਨੂੰ ਗੈਂਗਸਟਰਸ ਦੇ ਨਾਲ ਜੋੜਿਆ ਗਿਆ। ਲੇਕਿਨ ਜਦੋਂ ਮੈਂ 2 ਦਿਨ ਪਹਿਲਾਂ ਇਹ ਖਬਰ ਵੀ ਦੇਖੀ, ਔਰ ਇਸ ਤੋਂ ਪਹਿਲਾਂ ਕੈਨੇਡਾ ਦੇ ਹਵਾਲੇ ਨਾਲ ਤਾਂ ਖਬਰਾਂ ਲਗਾਤਾਰਤਾ ਨਾਲ ਆ ਰਹੀਆਂ ਸੀ ਕਿ ਅਚਾਨਕ, ਕਿਉਂਕਿ ਜਦੋਂ ਅਸੀਂ 18 ਜੂਨ ਨੂੰ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ, 18 ਸਤੰਬਰ ਨੂੰ ਜਸਟਿਨ ਟਰੂਡੋ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇਹਦਾ ਇੰਕਸ਼ਾਫ ਕਰਦੇ ਨੇ, ਔਰ ਅਕਤੂਬਰ ਮਹੀਨੇ ਤੋਂ ਲੈ ਕੇ ਹੁਣ ਤੱਕ ਇਹਨਾਂ 3-4 ਮਹੀਨਿਆਂ 'ਚ ਅਚਾਨਕ ਬੜੀ ਤੇਜ਼ੀ ਦੇ ਨਾਲ ਫਿਰੌਤੀ ਮੰਗਣ ਦੀਆਂ ਘਟਨਾਵਾਂ ਗੈਂਗਸਟਰਾਂ ਦੇ ਨਾਂ ਥੱਲੇ, ਔਰ ਉਹ ਵੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਂ ਥੱਲੇ, ਜਿਨ੍ਹਾਂ ਟਾਊਨਸ ਦੇ ਵਿੱਚ, ਔਰ ਜਿਹੜੀ ਕੁਛ ਤਾਂ ਉਹ ਨੇ ਜਿਨ੍ਹਾਂ ਨੇ ਫਿਰੌਤੀ ਦਿੱਤੀ ਵੀ, ਇਨ ਮਿਲੀਅਨਸ ਉਹ ਪੈਸੇ ਮੰਗਦੇ ਨੇ ਕਿ ਭਾਈ ਇੰਨੇ ਦਿਓ, ਔਰ ਜੇ ਤੁਸੀਂ ਪੁਲਿਸ ਨੂੰ ਕਾਲ ਕੀਤਾ ਤੇ ਤੁਹਾਡੇ ਬੱਚੇ ਮਾਰ ਦਿਆਂਗੇ, ਸਾਨੂੰ ਪਤਾ ਹੈ ਤੁਹਾਡਾ ਮੁੰਡਾ ਕਿੱਥੇ ਕੰਮ ਕਰਦਾ ਹੈ, ਤੁਹਾਡੀ ਕੁੜੀ ਕਿੱਥੇ ਪੜ੍ਹਦੀ ਹੈ। ਦੂਜਾ ਪਰਸਨਲ ਜਾਣਕਾਰੀ, ਸੋਸ਼ਲ ਪ੍ਰੋਫਾਈਲ, ਔਰ ਉਹ ਪੁਲਿਸ ਦੇ ਕੋਲ ਵੀ ਜਿਹੜੀਆਂ ਐਕਸਟੋਰਸ਼ਨ ਕੇਸਿਸ ਦੀਆਂ ਰਿਪੋਰਟ ਸੈਵਰਲ ਸਿਟੀਜ਼ ਤੋਂ ਰਿਪੋਰਟਸ ਨੇ, ਉਹਦੇ 'ਚ ਬ੍ਰਿਟਿਸ਼ ਕੋਲੰਬੀਆ ਦਾ ਲੋਅਰ ਮੇਨਲੈਂਡ, ਜਿਨ੍ਹਾਂ ਦੇ ਵਿੱਚ ਐਬਸਫੋਰਡ, ਸਰੀ, ਵੈਸਟ ਵੈਨਕੂਵਰ ਐਂਡ ਵਾਈਟ ਰੌਕ ਹੈ, ਫਿਰ ਐਡਮਿੰਟਨ ਜਿਹੜਾ ਐਲਬਰਟਾ ਦੇ ਵਿੱਚ ਹੈ, ਤੇ ਓਨਟਾਰੀਓ ਦਾ ਪੀਲ ਰੀਜਨ, ਜਿਵੇਂ ਤੁਸੀਂ ਬਰੈਂਪਟਨ ਦਾ ਜ਼ਿਕਰ ਕੀਤਾ ਜਾਂ ਦੂਜੇ। ਸੋ ਹੁਣ ਤਾਂ ਇਹ ਦਰਜਨਾਂ ਦੀ ਥਾਂ ਸੈਂਕੜਿਆਂ ਘਟਨਾਵਾਂ ਤੱਕ ਗੱਲ ਪਹੁੰਚ ਗਈ ਹੈ, ਜਿੱਥੇ ਕਿ ਫਿਰੌਤੀ ਦੇ ਨਾਂ ਥੱਲੇ, ਔਰ ਲਾਰੈਂਸ ਬਿਸ਼ਨੋਈ ਦਾ। ਹੁਣ ਦਿਲਚਸਪ ਗੱਲ ਇਹ ਹੈ ਕਿ ਵੀ ਜੇ ਲਾਰੈਂਸ ਬਿਸ਼ਨੋਈ ਗੈਂਗ ਦਾ ਨਾਂ ਵੱਜਦਾ ਹੈ, ਲਾਰੈਂਸ ਬਿਸ਼ਨੋਈ ਉਹ ਹੈ ਜਿਹਨੇ ਸਿੱਧੂ ਮੂਸੇਵਾਲੇ ਦੇ ਮਰਡਰ ਦੀ ਜ਼ਿੰਮੇਵਾਰੀ ਲਈ, ਜਿਹੜਾ ਜੇਲ੍ਹ 'ਚ ਬੈਠਾ ਇੰਟਰਵਿਊ ਦੇ ਰਿਹਾ, ਭਾਰਤ ਮਾਤਾ ਕੀ ਜੈ ਕਹਿ ਕੇ ਵੀ ਮੈਂ ਤਾਂ ਦੇਵੀ ਦਾ ਪੁਜਾਰੀ ਔਰ ਫਲਾਣਾ, ਉਹ ਸਾਰਾ ਪਾਰਟ ਹੈ। ਲੇਕਿਨ ਇਹਨਾਂ ਨੂੰ ਲੱਗਾ ਕਿ ਵੀ ਜੇ ਉਹਦੇ ਥੱਲੇ ਹੀ ਰਿਹਾ ਤੇ ਇਹ ਤਾਂ ਗੱਲ ਫਿਰ ਇੰਡੀਅਨ ਸਟੇਟ ਇਹਦੇ ਲਈ ਜ਼ਿੰਮੇਵਾਰ ਹੋਈ ਜਿਹੜੀ ਹੈ। ਉਹਨਾਂ ਨੇ ਕਿਹਾ ਜੀ ਲਾਰੈਂਸ ਬਿਸ਼ਨੋਈ ਨੂੰ ਖਾਲਿਸਤਾਨੀਆਂ ਨਾਲ ਜੋੜੋ, ਔਰ ਜਿੰਨਾ ਇੰਡੀਅਨ ਮੀਡੀਆ ਦਾ ਪ੍ਰੋਪੇਗੈਂਡਾ ਜਾਂ ਉਹਨਾਂ ਦੀਆਂ ਏਜੰਸੀਆਂ ਦੀ ਬਰੀਫਿੰਗ ਹੈ, ਉਹਦੇ ਥੱਲੇ ਉਹ ਕਹਿੰਦੇ ਨੇ ਕਿ ਲਾਰੈਂਸ ਬਿਸ਼ਨੋਈ ਸਿੰਪੈਥਾਈਜ਼ਰ ਆਫ ਦਾ ਖਾਲਿਸਤਾਨ ਮੂਵਮੈਂਟ, ਔਰ ਉਹਦਾ ਨੰਬਰ 2 ਬੰਦਾ ਇਹ, ਨੰਬਰ 3 ਕਿ ਜਿਵੇਂ ਲਾਰੈਂਸ ਬਿਸ਼ਨੋਈ ਇਨਫੈਕਟ ਖਾਲਿਸਤਾਨੀ ਗੈਂਗਸ ਨੂੰ ਹੈਡ ਕਰ ਰਿਹਾ, ਔਰ ਉਹਦੇ ਹੀ ਗੈਂਗਸਟਰ ਜਿਹੜੇ ਨੇ, ਜਿਹੜੇ ਖਾਲਿਸਤਾਨੀ ਨੇ, ਉਹ ਕੈਨੇਡਾ ਦੇ ਵਿੱਚ ਇਹ ਫਿਰੌਤੀਆਂ ਦਾ ਕੰਮ ਕਰ ਰਹੇ ਨੇ। ਹੁਣ ਇਹਦੇ ਨਾਲ ਇੰਡੀਅਨ ਸਟੇਟ ਕੀ ਹਾਸਿਲ ਕਰਨਾ ਚਾਹੁੰਦੀ ਹੈ? 2 ਉਹਨਾਂ ਦੇ ਵੱਡੇ ਆਬਜੈਕਟਿਵ ਨੇ। ਇੱਕ ਤਾਂ ਕੈਨੇਡਾ ਦੇ ਵਿੱਚ ਜਿਹੜੀ ਆਲਰੇਡੀ ਇਨਵੈਸਟੀਗੇਸ਼ਨ ਹਰਦੀਪ ਸਿੰਘ ਨਿੱਜਰ, ਜਾਂ ਉਸ ਤੋਂ 1 ਸਾਲ ਪਹਿਲਾਂ ਰਿਪਦਮਨ ਸਿੰਘ ਮਲਕ ਦਾ ਮਰਡਰ, ਜਾਂ ਹੁਣ ਜਿਵੇਂ ਕੱਲ੍ਹ ਅਸੀਂ ਗੱਲ ਕੀਤਾ ਸੀ ਕਿ ਦੇਸੀ ਰੈਡੀਕਲ ਵੱਲੋਂ ਕੱਲ੍ਹ ਜਿਹੜਾ ਬੀਤਿਆ ਦਿਨ ਸੀ 11 ਜਨਵਰੀ ਦਾ, ਸਰ ਸ਼ਹੀਦ ਮੇਵਾ ਸਿੰਘ ਲੋਪੋਕੇ ਦੇ ਸ਼ਹੀਦੀ ਦਿਨ ਦੇ ਮੌਕੇ ਇੱਕ ਪੈਟੀਸ਼ਨ ਕੈਂਪੇਨ ਕਿ ਜਿਹੜਾ 1985 'ਚ ਏਅਰ ਇੰਡੀਆ ਬੋmbਿੰਗਸ ਹੋਈਆਂ, ਉਹਨਾਂ ਦੀ ਵੀ ਇਨਵੈਸਟੀਗੇਸ਼ਨ ਕਰੋ। ਸੋ ਹੁਣ ਕੈਨੇਡਾ ਕਿੰਨਾ ਕੁ ਹੈ? 4 ਕਰੋੜ ਦੀ ਆਬਾਦੀ ਹੈ, ਆਹੀ ਵੱਡੇ ਥਾਵਾਂ ਨੇ ਬ੍ਰਿਟਿਸ਼ ਕੋਲੰਬੀਆ ਤੋਂ ਓਨਟਾਰੀਓ ਤੱਕ, ਤੇ ਜੇ ਹੁਣ ਇਹਨਾਂ ਥਾਵਾਂ ਤੇ 100 ਜਾਂ 200 ਕੱਲੀਆਂ ਘਟਨਾਵਾਂ ਫਿਰੌਤੀ ਦੀਆਂ ਹੀ ਨੇ, ਐਕਸਟੋਰਸ਼ਨ ਦੀ ਕਿੰਨਾਂ ਦੀ ਫੋਰਸ ਹੈ? ਫਿਰ ਇਸ ਤੋਂ ਇਲਾਵਾ ਨਾਰਮਲ ਕ੍ਰਾਈਮ ਵੀ ਹੈ ਜੋ ਹੁੰਦਾ ਹੀ ਹੁੰਦਾ ਕਿਸੇ ਵੀ, ਕਿਉਂਕਿ ਇਸ ਵੇਲੇ ਅਨਇੰਪਲੋਇਮੈਂਟ ਦਾ ਵੀ ਹੈ, ਔਰ ਹੋਰ ਵੀ ਚੀਜ਼ਾਂ, ਕ੍ਰਾਈਮ ਤਾਂ ਇਵਨ ਅਮਰੀਕਾ 'ਚ ਵੀ ਵਧਿਆ ਜਦੋਂ ਅਨਇੰਪਲੋਇਮੈਂਟ ਹੁੰਦੀ ਹੈ, ਔਰ ਦੂਸਰਾ ਪਾਰਟ ਹੁੰਦਾ ਹੈ ਉਹ ਕ੍ਰਾਈਮ ਵੱਲ ਜਾਂਦੇ ਨੇ ਲੋਕ। ਹੁਣ ਇਸ ਸਭ ਦੇ ਚੱਲਦੇ ਇੱਕ ਤਾਂ ਉਹ ਕੈਨੇਡਾ ਦੇ ਲਈ ਟਰਬਲ ਕ੍ਰੀਏਟ ਕਰ ਰਹੇ ਨੇ ਲਾਅ ਐਂਡ ਆਰਡਰ ਦੇ ਨਾਂ ਥੱਲੇ, ਇਹ ਵੀ ਦੱਸ ਰਹੇ ਨੇ ਜੀ ਇਹ ਕੋਈ ਪ੍ਰੋਪਰਲੀ ਗਵਰਨਡ ਮੁਲਕ ਨਹੀਂ ਹੈ, ਇੱਕ ਤੁਸੀਂ ਪੈਨਿਕ ਕ੍ਰੀਏਟ ਕਰ ਰਹੇ ਹੋ ਕਿ ਇੱਕ ਪਾਸੇ ਸਟਰਗਲ ਕਰਕੇ ਲੋਕ ਮਿਹਨਤ ਕਰਕੇ। ਅੱਛਾ, ਹੁਣ ਜਿਨ੍ਹਾਂ ਤੋਂ ਐਕਸਟੋਰਸ਼ਨ ਦੀ ਮਨੀ ਮੰਗੀ ਜਾਂਦੀ ਹੈ ਉਹ ਕੋਈ ਗੋਰੇ ਕਾਲੇ ਪੀਲੇ ਨਹੀਂ ਨੇ, ਉਹ ਮੋਸਟਲੀ ਸਿੱਖ ਸਕਸੈਸਫੁਲ ਕਾਰੋਬਾਰੀ ਨੇ। ਸੋ ਮਤਲਬ ਇਹ ਹੈ ਵੀ ਜਿਹੜੇ ਲੋਕ ਮਾੜੇ ਮੋਟੇ ਕਾਰੋਬਾਰੀ ਵਰਲਡ ਵਾਲੇ ਥੋੜ੍ਹੀ ਬਹੁਤ ਹਮਦਰਦੀ ਵੀ ਰੱਖਦੇ ਹੋਣਗੇ ਜਾਂ ਸਿੱਖ ਕਾਜ਼ਜ਼ ਲਈ ਕੰਟਰੀਬਿਊਟ ਵੀ ਕਰਦੇ ਹੋਣਗੇ, ਉਹਨਾਂ ਨੂੰ ਜਦੋਂ ਇਹ ਹੁੰਦਾ ਕਿ ਆ ਲਓ ਜੀ, ਔਰ ਇਹੀ ਕੰਮ ਇਹਨਾਂ ਨੇ ਪੰਜਾਬ 'ਚ ਕੀਤਾ ਜਦੋਂ 80s ਦੇ ਵਿੱਚ 90s ਦੇ ਵਿੱਚ ਮੂਵਮੈਂਟ ਪੂਰੀ ਜ਼ੋਰ ਦੇ ਉੱਤੇ ਸੀ, ਇਹਨਾਂ ਨੇ ਕਿਵੇਂ ਬਲੈਕ ਕੈਟ ਫਿਨੋਮਨਾ ਖੜਾ ਕੀਤਾ, ਕਿਵੇਂ ਉਹਨਾਂ ਰਾਹੀਂ ਹੀ ਜੋ ਗੈਰ ਇਖਲਾਕੀ ਕੰਮ ਸੀ ਉਹ ਕਰਵਾਏ, ਮਰਡਰ, ਰੇਪ, ਜਿਨ੍ਹਾਂ ਘਰਾਂ 'ਚ ਜਾਣਾ, ਸਿੱਖ ਬਾਣੇ ਦੇ ਵਿੱਚ ਰਹਿਣਾ,
ਉੱਥੇ ਹੀ ਜਿਹੜਾ ਉਹ ਬਦਮਾਸ਼ੀ ਕਰਨੀ ਔਰ ਲੋਕਾਂ ਦੇ ਵਿੱਚ ਫਿਰ ਇਹ ਬਦਨਾਮੀ ਕਿ ਜੀ ਅਸੀਂ ਇੱਦਾਂ ਦੇ ਖਾਲਿਸਤਾਨ ਤੋਂ ਕੀ ਲੈਣਾ। ਸੋ ਸਾਨੂੰ ਇਹ ਲੱਗਦਾ ਹੈ ਵੀ ਜਿਹੜੀ ਓਵਰਵੈਲਮਿੰਗ ਸਪੋਰਟ ਕੈਨੇਡਾ ਜਾਂ ਦੂਸਰੇ ਮੁਲਕਾਂ 'ਚ ਈਵਨ ਖਾਲਿਸਤਾਨ ਰੈਫਰੈਂਡਮ ਦੇ ਮੁੱਦੇ 'ਤੇ ਵੀ ਦੇਖਣ 'ਚ ਆਏ, ਇਹਨਾਂ ਨੇ ਉਹੀ ਫੈਮਲੀਜ਼ ਨੂੰ ਜਾਂ ਉਹੀ ਕਾਰੋਬਾਰੀ ਜਿਹੜੀਆਂ ਸਿੱਖ ਬਿਜ਼ਨਸਿਸ ਨੇ, ਕਿਉਂਕਿ ਇਹ ਮੀਡੀਆ ਦੀ ਰਿਪੋਰਟਿੰਗ ਹੈ ਕਿ ਵੀ ਇਹ ਐਕਸਟੋਰਸ਼ਨਸ ਦਾ ਸ਼ਿਕਾਰ ਜਿਹੜੇ ਨੇ ਉਹ ਆਪਣੇ ਹੀ ਹੋ ਰਹੇ ਨੇ। ਫਿਰ ਥਰਡਲੀ ਜਿਹੜਾ ਇਸ 'ਚੋਂ ਕੱਢਣਾ ਚਾਹੁੰਦੇ ਨੇ, ਇੱਕ ਪਾਸੇ ਕੈਨੇਡਾ ਨੂੰ ਉਹਦਾ ਰਨ ਕਰਨਾ ਲਾ ਐਂਡ ਆਰਡਰ ਦੇ ਥੱਲੇ ਤੇ ਖਾਲਿਸਤਾਨ ਦੀ ਮੂਵਮੈਂਟ ਨੂੰ ਬਦਨਾਮ ਕਰਨਾ, ਔਰ ਫਿਰ ਇਹ ਕਹਿਣਾ ਜੀ ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਜੀ ਇਹ ਗੈਂਗਸਟਰ, ਔਰ ਦੂਸਰਾ ਕੈਨੇਡਾ ਨੇ ਖੁਦ ਹੀ ਜਿਹੜਾ ਉਹਨਾਂ ਨੂੰ ਫ੍ਰੀ ਸਪੇਸ ਦਿੱਤਾ ਟੂ ਆਪਰੇਟ। ਫਿਰ ਕਹਿਣਗੇ ਲੋ ਜੀ ਐਜ਼ ਯੂ ਸੋ ਸੋ ਸ਼ੈਲ ਯੂ ਰੀਪ, ਜਿਹੋ ਜਿਹਾ ਤੁਸੀਂ ਬੀਜਿਆ ਉਹ ਜਿਹਾ ਵੱਢੋ, ਹੋਰ ਦਿਓ ਇਹਨਾਂ ਖਾਲਿਸਤਾਨੀਆਂ ਨੂੰ ਜਿਹੜੇ ਇੱਥੇ ਪਨਾਹ ਦਿਓ, ਇਹਨਾਂ ਨੂੰ ਸਿਆਸੀ ਸ਼ਰਨ ਦਿਓ, ਆ ਲਓ ਤੁਹਾਡੀ ਸੁਸਾਇਟੀ। ਔਰ ਇਸ ਸਭ ਦਾ ਜਦੋਂ ਹੁਣ ਪੁਲਿਸ ਜਾਂ ਦੂਜੇ ਇੱਧਰ ਡਾਈਵਰਟ ਹੋਏਗੀ, ਦੂਸਰੇ ਪਾਸੇ ਜਿਹੜੀਆਂ ਨੇ ਕੁਝ ਕਮਜ਼ੋਰੀਆਂ ਰਹਿਣਗੀਆਂ ਗਵਰਨੈਂਸ ਦੇ ਵਿੱਚ, ਫਿਰ ਜਿਹੜੇ ਨੌਨ ਸਿੱਖ ਪੋਪੂਲੇਸ਼ਨ ਹੈ, ਵਾਈਟਸ ਆ, ਦੂਸਰੇ ਚਾਈਨੀਜ਼ ਆ, ਜਿਹੜੇ ਵੀ ਕਹਿੰਦੇ ਉਹ ਵੀ ਕਹਿਣਗੇ ਕਿ ਜੀ ਅਸੀਂ ਵੀ ਡੋਂਟ ਵਾਂਟ ਥੀਜ਼ ਡਰਟੀ ਲਿਨਨਸ ਟੂ ਬੀ ਵਾਸ਼ਡ ਔਨ ਆਵਰ ਲੈਂਡ, ਇਹਨਾਂ ਨੂੰ ਬਾਹਰ ਕੱਢੋ ਇਹਨਾਂ ਨੂੰ। ਸੋ ਇਸ ਸਾਰੇ ਚੋਂ ਰੋਲ ਕਚੋਲੇ ਚੋਂ ਹੀ ਬ੍ਰਾਹਮਣਵਾਦ ਦੀ ਸਰਵਾਈਵਲ ਹੈ। ਜੇ ਤੁਸੀਂ ਇਹਨਾਂ ਦੀ 3-4 ਹਜ਼ਾਰ ਸਾਲ ਦੀ ਸਰਵਾਈਵਲ ਦੇਖੋ, ਭੰਬਲ ਭੂਸਾ ਖੜਾ ਕਰੋ, ਇਸ ਕਿਸਮ ਦੀ ਗੱਲ ਜਿਹੜੀ ਕੋਈ ਦੂਸਰਾ ਸੋਚ ਵੀ ਨਹੀਂ ਸਕਦਾ ਉਹਦੇ ਖਾਤੇ 'ਚ ਪਾਓ। ਔਰ ਸਾਡੇ ਸਾਹਮਣੇ ਦੋ ਸਟੋਰੀਜ਼, ਇੱਕ ਕੈਨੇਡੀਅਨ ਮੀਡੀਆ ਦੀ ਹੈ, ਇੱਕ ANI। ਜਦੋਂ ਮੈਂ ANI ਦੇਖਦਾ ਤਾਂ ਮੈਨੂੰ ਇੱਕਦਮ ਨਜ਼ਰ ਆ ਜਾਂਦਾ ਕਿ ਬਈ ਇਹ ਰਾਹ ਦੀ ਜਿਹੜੀ ਆਊਟਫਿਟ ਹੈ ਉਹਨਾਂ ਦੀ ਸਟੋਰੀ ਪਲਾਂਟਡ ਹੈ। ਅੱਛਾ। ਕੈਨੇਡੀਅਨ ਮੀਡੀਆ ਦੀ ਸਟੋਰੀ ਦਾ ਹੈਡਲਾਈਨ ਹੈ ਪੁਲਿਸ ਫੋਰਸਿਸ ਅਕ੍ਰੋਸ ਕੈਨੇਡਾ ਪ੍ਰੋਬ ਸਟ੍ਰਿੰਗ ਆਫ ਐਕਸਟੋਰਸ਼ਨ ਕੇਸਿਸ, ਕਿ ਵੀ ਕੈਨੇਡੀਅਨ ਜਿਹੜੀ ਪੁਲਿਸ ਹੈ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਉਹ ਐਕਸਟੋਰਸ਼ਨ ਕੇਸਿਸ ਨੂੰ ਕਰ ਰਹੀ ਹੈ। ਔਰ ਉਹਨਾਂ ਨੇ ਕਿਹਾ ਕਿ ਵੀ ਬੇਸ਼ੱਕ ਜਿਹੜੀ ਅਥਾਰਟੀਜ਼ ਨੇ ਅਜੇ ਉਹਨਾਂ ਨੇ ਕੋਈ ਡੀਟੇਲਸ ਤਾਂ ਨਹੀਂ ਦਿੱਤੀਆਂ, ਬਟ ਇਹ ਲੀਕਡ ਬੁਲੇਟਿਨ ਫਰੋਮ ਵਨ ਆਫ ਦਾ ਇਨਵੈਸਟੀਗੇਟਿੰਗ ਪੁਲਿਸ ਫੋਰਸਿਸ ਸੁਜੈਸਟ at least some extortion attempts in Abbotsford, British Columbia may be linked to an Indian gangster named Lawrence Bishnoi, a man the Indian government calls a terrorist and accuses of links to the separatist Khalistan movement. ਹੁਣ ਇਹ ਜਿਹੜੀ ਐਬਸਫੋਰਡ ਦੀ ਐਕਸਟੋਰਸ਼ਨ ਹੈ ਉਹ ਲਾਰੈਂਸ ਬਿਸ਼ਨੋਈ ਗੈਂਗ ਦੀ, ਉਹਨਾਂ ਨੇ ਕਿਹਾ ਜੀ ਉਹੀ ਲਾਰੈਂਸ ਬਿਸ਼ਨੋਈ ਜਿਹੜਾ ਖਾਲਿਸਤਾਨ ਮੂਵਮੈਂਟ ਦੇ ਨਾਲ ਜਿਸ ਦੇ ਲਿੰਕ ਨੇ। ਫਿਰ ਉਹਨਾਂ ਨੇ ਜਿਹੜੇ ਮੈਂ ਟਾਊਨ ਕੇ ਦਾ ਜ਼ਿਕਰ ਕੀਤਾ, ਸਾਊਥ ਏਸ਼ੀਅਨ ਬਿਜ਼ਨਸ ਓਨਰਸ ਇਨ ਐਬਸਫੋਰਡ ਹੈਵ ਰਿਸੀਵਡ ਲੈਟਰਸ purporting to be from an Indian gang that demands $2 million in protection money and threaten violence if no payment is received. The letters, which are full of misspellings and grammatical errors, give targets 1 month to pay and warn recipients that if they contact the police, no more letter only bullet. ਉਹਨਾਂ ਨੇ ਕਿਹਾ ਜੀ ਗਲਤੀਆਂ ਨਾਲ ਭਰੇ ਹੋਏ ਉਹ ਲੈਟਰ ਨੇ ਅੰਗਰੇਜ਼ੀ ਟੁੱਟੀ ਭੱਜੀ 'ਚ, ਉਹ ਇਹ ਕਹਿੰਦੇ ਨੇ ਕਿ ਯਾਰ 2 ਮਿਲੀਅਨ ਸਾਨੂੰ ਦਿਓ 1 ਮਹੀਨੇ ਦੇ ਵਿੱਚ ਜੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਫਿਰ ਦੂਸਰਾ ਲੈਟਰ ਨਹੀਂ ਆਏਗਾ, ਗੋਲੀ ਆਏਗੀ। ਔਰ ਇਹ ਉਹਨਾਂ ਨੇ ਈਵਨ ਕਮੇਟੀ ਮੀਟਿੰਗ ਵੀ ਸਰੀ 'ਚ ਪਿਛਲੇ ਸੈਚਰਡੇ ਕੀਤੀ, ਜਿਹਦੇ 'ਚ RCMP ਦੇ ਅਸਿਸਟੈਂਟ ਕਮਿਸ਼ਨਰ ਬ੍ਰਾਇਨ ਐਡਵਰਡਸ ਨੇ ਇਹ ਕਿਹਾ ਕਿ ਭਾਈ ਅਸੀਂ 3 ਕੇਸਿਸ ਕਨਫਰਮ ਕੀਤੇ ਨੇ। ਆਈ ਐਮ ਆਲਸੋ ਅਵੇਅਰ ਆਫ extortions following the same fact pattern is in West Vancouver, in White Rock and in ਇਹ ਹੁਣ ਅੱਡ ਖਿੱਤੇ ਨੇ ਬ੍ਰਿਟਿਸ਼ ਕੋਲੰਬੀਆ ਦੇ ਜਿੱਥੇ ਇਸ ਕਿਸਮ ਦੀਆਂ ਐਕਸਟੋਰਸ਼ਨ ਚੱਲ ਰਹੀਆਂ ਨੇ। ਔਰ ਈਵਨ ਇਸ ਲੈਵਲ ਤੱਕ ਇਹਨਾਂ ਨੇ ਐਕਸਟੋਰਸ਼ਨਿਸਟ ਨੇ ਲਾਰੈਂਸ ਬਿਸ਼ਨੋਈ ਗੈਂਗ ਦੇ ਜਿਹੜੇ ਗੁੰਡੇ ਨੇ ਜਿਨ੍ਹਾਂ ਨੂੰ ਉਹਨਾਂ ਨੇ ਪਹਿਲਾਂ ਲਿਆ ਕੇ ਬਰਾਬਰ ਸੈਟਲ ਕੀਤਾ, ਦਹਿਸ਼ਤ ਫੈਲਾਈ ਹੋਈ ਹੈ ਕਿ ਈਵਨ ਸਰੀ ਦੇ ਮੇਅਰ ਨੇ ਬ੍ਰੈਂਡਾ ਲੋਕੇ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਵਨ ਆਫ ਦਾ ਚੈਲੰਜਿਸ ਇਜ਼ ਦੈਟ ਪੀਪਲ ਗੈਟ ਫਰਾਈਟਨਡ ਐਂਡ ਦੇ ਪੇ। ਇਕੱਲਾ ਇਹੀ ਨਹੀਂ ਕਿ ਐਵੇਂ ਫੌੜ ਫੜਕ ਹੈ, ਲੋਕ ਪੇ ਵੀ ਕਰ ਰਹੇ ਨੇ ਕਿਉਂਕਿ ਇਸ ਲੈਵਲ ਦਾ ਜਿਹੜਾ ਉਹ ਡਰ ਪੈਦਾ ਕੀਤਾ। ਔਰ ਉਹਨਾਂ ਨੇ ਕਿਹਾ ਕਿ ਵੀ ਅਸੀਂ ਹਜ਼ਾਰਾਂ ਆਵਰਸ ਕੰਮ ਦੇ ਇਸ ਪਾਸੇ ਆਪਣੇ ਬੰਦਿਆਂ ਨੂੰ ਲਾਇਆ ਹੋਇਆ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਨੇ ਇਹੀ ਟੈਕਟਿਕ ਨੇ ਜਿਹੜੇ ਗੈਂਗਸਟਰ ਇੰਡੀਆ ਦੇ ਵਿੱਚ ਯੂਜ਼ ਕਰਦੇ ਨੇ, ਉਹੀ ਉਹਨਾਂ ਦਾ ਇੱਥੇ ਹੈ। ਫਿਰ ਉਹਨਾਂ ਨੇ ਕਿਹਾ ਕਿ ਭਾਈ ਜਿਵੇਂ ਪੰਜਾਬ ਦੇ ਵਿੱਚ ਔਰ ਦੂਸਰਾ
ਇਹ ਸਾਰੇ ਟੈਕਟਿਕ ਇਸਤੇਮਾਲ ਕੀਤੇ ਜਾਂਦੇ ਨੇ। ਔਰ ਇਸ ਤੋਂ ਬਾਅਦ ਇਹ ਸਰੀ ਔਰ ਵੈਨਕੂਵਰ ਰੀਜਨ ਦੀ ਗੱਲ ਹੈ। ਫਿਰ ਅਸੀਂ ਦੇਖ ਰਹੇ ਕਿ ਦਾ ਐਡਮਿੰਟਨ ਪੁਲਿਸ ਸਰਵਿਸ said last week they were investigating at least 18 incidents of extortion in the region since October. Since October, ਇਹ ਬੜਾ ਇੰਪੋਰਟੈਂਟ ਹੈ। 18 ਸਤੰਬਰ ਨੂੰ ਜਸਟਿਨ ਟਰੂਡੋ ਇਨਕਸ਼ਾਫ ਕਰਦੇ ਨੇ ਇੰਡੀਅਨ ਗਵਰਨਮੈਂਟ ਨੂੰ ਐਕਿਊਜ਼, ਔਰ ਇਹ ਕੈਨੇਡਾ ਵਾਲੀਆਂ ਬ੍ਰਿਟਿਸ਼ ਕੋਲੰਬੀਆ ਵਾਲੀਆਂ ਘਟਨਾਵਾਂ ਵੀ ਉਸ ਤੋਂ ਬਾਅਦ ਸਾਹਮਣੇ ਆਉਂਦੀਆਂ ਨੇ। ਹੁਣ ਐਡਮਿੰਟਨ ਦੂਜੇ ਪਾਸੇ ਆ, ਉੱਥੋਂ ਜਾ ਕੇ ਐਲਬਰਟਾ ਸਟੇਟ 'ਚ ਉਹਨਾਂ ਨੇ ਕਿਹਾ ਜੀ 18 ਘਟਨਾਵਾਂ ਜਿਹੜੀਆਂ ਨੇ ਆਲਰੇਡੀ ਅਸੀਂ ਅਕਤੂਬਰ ਤੋਂ ਇਸ ਸਾਰੇ ਨੂੰ ਦੇਖੀਆਂ ਐਕਸਟੋਰਸ਼ਨ ਦੀਆਂ, ਔਰ ਉਹਦੇ 'ਚ ਸਾਊਥ ਏਸ਼ੀਅਨ ਕਮਿਊਨਿਟੀ ਬਿਜ਼ਨਸਿਸ ਓਨਰਸ ਨੂੰ ਹੀ ਟਾਰਗੇਟ ਕੀਤਾ ਗਿਆ, ਵਟਸਐਪ ਕਾਂਟੈਕਟਸ ਉਹਨਾਂ ਦੇ ਰਾਹੀਂ, ਔਰ ਕਈ ਮਾਮਲਿਆਂ ਦੇ ਵਿੱਚ ਉਹ ਵਿਕਟਮ ਨੂੰ ਉਹਦੀ ਪਰਸਨਲ ਇਨਫੋਰਮੇਸ਼ਨ, ਫੈਮਿਲੀ ਮੈਂਬਰਸ, ਵਹੀਕਲ, ਉਹਨਾਂ ਦਾ ਲਾਈਫ ਸਟਾਈਲ ਇਹ ਦੱਸਣ ਲਈ ਕਿ ਤੁਸੀਂ ਸਾਡੀ ਬਿਲਕੁਲ ਪਕੜ 'ਚੋਂ। ਔਰ ਇਹ ਉਹਨਾਂ ਨੇ ਕਿਹਾ ਫੇਲਿਅਰ ਟੂ ਪੇ ਦਾ ਐਕਸਟੈਂਡਡ ਸਮ ਰਿਜ਼ਲਟਸ ਇਨ ਅਰਸਨ ਔਰ ਅਦਰ ਪ੍ਰੋਪਰਟੀ ਡੈਮੇਜ ਟੂ ਨਿਊ ਹੋਮ ਬਿਲਡਸ, ਸ਼ੋ ਹੋਮਸ ਐਂਡ ਰਿਲੇਟਡ ਵੀ ਆਲਰੇਡੀ ਮਰਡਰ ਤਾਂ ਪਤਾ ਨਹੀਂ ਕਿੱਥੇ ਕੋਈ ਹੋਇਆ ਜਾਂ ਨਹੀਂ, ਜੇ ਹੋਇਆ ਹੋਏਗਾ ਤਾਂ ਪਬਲਿਕ ਆਈ 'ਚ ਨਹੀਂ ਆਇਆ, ਪਰ ਉਹਨਾਂ ਨੇ ਕਿਹਾ ਵੀ ਉਹਦਾ ਨਤੀਜਾ ਹੈ ਕਿ ਵੀ ਉਹ ਨੁਕਸਾਨ ਕਰ ਜਾਂਦੇ ਨੇ, ਘਰ ਬਣ ਰਿਹਾ ਹੈ ਜਾਂ ਬਣਿਆ ਹੋਇਆ ਜਾਂ ਉਹਨੂੰ ਅੱਗ ਲਾ ਦਿੱਤੀ ਜਾਂ ਕੋਈ ਹੋਰ ਇਹ ਘਟਨਾਵਾਂ ਜਿਹੜੀਆਂ ਨੇ ਇਹ ਗੈਂਗਸਟਰ ਕਰ ਰਹੇ ਨੇ। ਔਰ ਇਹ ਜਿਹੜਾ ਇਸ ਦੇ ਥੱਲੇ ਬਹੁਤ ਸਾਰੇ ਨੁਕਸਾਨ ਐਡਮਿੰਟਨ ਪੁਲਿਸ ਸਰਵਿਸ ਨੇ ਕਿਹਾ। ਔਰ ਇਹ ਜਿਹੜਾ ਦਾ ਸਸਪੈਕਟਸ ਹੈਵ ਆਲਸੋ ਬੀਨ ਨੋਨ ਟੂ ਮੇਕ ਫੋਲੋ ਅਪ ਡਿਮਾਂਡਸ for higher sums of money leading to an escalation of violence and drive-by shootings। ਕਿ ਇੱਕ ਵਾਰੀ ਜਿਨ੍ਹਾਂ ਨੇ ਪੈਸੇ ਕਰਤੇ ਫਿਰ ਉਹ ਫੋਲੋ ਅਪ ਕਰਦੇ ਨੇ ਕਿ ਹੁਣ ਹੋਰ ਸੁੱਟੋ, ਫਿਰ ਉਹ ਉਹਨਾਂ ਦੇ ਮੂਹਰੇ ਘਰ ਦੇ ਗੱਡੀ ਲੰਘਾ ਕੇ ਸ਼ੂਟ ਅਪ ਜਿਹੜੀਆਂ ਨੇ ਘਟਨਾਵਾਂ ਹੋ ਰਹੀਆਂ ਨੇ। ਹੁਣ ਇਸ ਨੂੰ ਈਵਨ ਉਹਨਾਂ ਨੇ ਇਹ ਕਿਹਾ ਕਿ ਗਲੋਬਲ ਨਿਊਜ਼ ਦੇ ਹਵਾਲੇ ਦੇ ਨਾਲ ਇੱਕ ਉੱਪਰ ਉਹਨਾਂ ਨੇ ਪਿਕਚਰ ਵੀ ਦਿੱਤੀ ਹੈ ਕਿ ਭਾਈ ਉਹਦੀ ਲਾਰੈਂਸ ਬਿਸ਼ਨੋਈ ਕੌਣ ਹੈ, ਔਰ ਦੂਜਾ ਹੁਣ ਅਸੀਂ ਓਨਟੈਰੀਓ 'ਚ ਆ ਜਾਂਦੇ, ਪਹਿਲਾਂ ਬ੍ਰਿਟਿਸ਼ ਕੋਲੰਬੀਆ, ਐਡਮਿੰਟਨ ਅਲਰਟ ਹੈ ਔਰ ਓਨਟੈਰੀਓ। ਹੁਣ ਓਨਟੈਰੀਓ 'ਚ ਪੀਲ ਰੀਜਨ ਹੈ ਜਿਹਦੇ ਵਿੱਚ ਬਰੈਂਪਟਨ ਵੀ ਆ ਜਾਂਦਾ ਹੈ। ਉਹਨਾਂ ਨੇ ਕਿਹਾ ਦੇ ਹੈਵ ਸੈਟ ਅਪ ਐਨ ਇਨਵੈਸਟੀਗੇਟਿਵ ਟਾਸਕ ਫੋਰਸ ਟੂ ਪ੍ਰੋਬ ਏ ਡਿਸਟਰਬਿੰਗ ਟ੍ਰੈਂਡ ਆਫ ਐਕਸਟੋਰਸ਼ਨ ਅਟੈਂਪਟਸ 16 in all, primarily targeting business owners of South Asian origin। 16 ਘਟਨਾਵਾਂ ਕੱਲੀਆਂ ਇਹ ਐਕਸਟੋਰਸ਼ਨ ਦੀਆਂ ਓਨਟੈਰੀਓ ਖਿੱਤੇ ਦੇ ਵਿੱਚ ਇਹਨਾਂ 3-4 ਮਹੀਨਿਆਂ ਦੇ ਵਿੱਚ ਹੀ ਵਾਪਰਦੀਆਂ ਨੇ। ਦਾ ਟੈਕਟਿਕਸ ਆਰ ਸਿਮਿਲਰ ਟੂ ਦੋਜ਼ ਇਨ ਬ੍ਰਿਟਿਸ਼ ਕੋਲੰਬੀਆ ਐਂਡ ਐਲਬਰਟਾ, ਕਿ ਜੋ ਬ੍ਰਿਟਿਸ਼ ਕੋਲੰਬੀਆ ਐਲਬਰਟਾ 'ਚ ਹੈ ਉਹੀ ਨੇ। ਵਿਕਟਮਸ ਆਰ ਕੰਟੈਕਟਡ ਥਰੂ ਏ ਵੈਰਾਈਟੀ ਆਫ ਸੋਸ਼ਲ ਮੀਡੀਆ ਪਲੇਟਫਾਰਮਸ ਐਂਡ ਡਿਮਾਂਡਸ ਫਾਰ ਮਨੀ ਆਰ ਮੇਡ ਅੰਡਰ ਥ੍ਰੈਟਸ ਆਫ ਵਾਇਲੈਂਸ which have occurred in some incidents। ਕਿ ਆਲਰੇਡੀ ਵਾਇਲੈਂਸ ਵੀ ਹੋਈ ਹੈ ਕੁਛ ਘਟਨਾਵਾਂ 'ਚ। ਫਿਰ ਜਿਹੜਾ ਉਹਨਾਂ ਨੇ ਐਪਸਫੋਰਡ ਦੀ ਔਰ ਗਲੋਬਲ ਨਿਊਜ਼ ਨੂੰ ਉਹਨਾਂ ਨੇ ਕਿਹਾ ਵੀ ਉਹਨੇ ਕਨਫਰਮ ਕੀਤਾ ਹੈ ਕਿ ਵੀ ਇਹ ਜਿਹੜੀ ਹੈ ਇਟ ਸੈਡ ਦਾ ਸਸਪੈਕਟਸ ਆਰ ਬਿਲੀਵ ਟੂ ਬੀ ਐਸੋਸੀਏਟਡ ਵਿਦ ਲਾਰੈਂਸ ਬਿਸ਼ਨੋਈ ਗੈਂਗ ਬੇਸਡ ਇਨ ਇੰਡੀਆ। ਇਹ ਜਿਹੜੇ ਇੱਥੇ ਜਿਹੜੇ ਸਸਪੈਕਟ ਨੇ, ਦੋਸ਼ੀ ਨੇ, ਜਿਨ੍ਹਾਂ ਤੇ ਅੱਖ ਹੈ ਜਾਂ ਜਿਨ੍ਹਾਂ ਨੂੰ ਫੜਿਆ ਹੋਏਗਾ, ਉਹ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਨੇ। ਔਰ ਫਿਰ ਉਹਨਾਂ ਨੇ ਇਹ ਕਿਹਾ ਕਿ ਜੀ ਇਹ ਜਿਹੜੀ NIA ਹੈ ਉਹਨੇ ਪਿਛਲੇ ਮਹੀਨੇ ਹੀ ਇੱਕ ਜਿਹੜੀ ਹੈ ਨਿਊਜ਼ ਰਿਲੀਜ਼ ਕਿਹਾ ਸੀ ਬਿਸ਼ਨੋਈ ਗੈਂਗ ਜਿਹੜੀ ਹੈ ਉਹ ਪ੍ਰੋ ਖਾਲਿਸਤਾਨੀ ਐਲੀਮੈਂਟਸ ਨਾਲ ਇਨ ਟੱਚ ਹੈ ਕੈਨੇਡਾ ਔਰ ਦੂਸਰਿਆਂ 'ਚ, ਔਰ ਇਹ ਜਿਹੜਾ ਸਾਰਾ ਇਹ ਇਸ ਦੇ ਨਾਲ ਜੁੜਿਆ ਹੋਇਆ ਹੈ। ਲੇਕਿਨ ਇਸ ਨੂੰ ਕਾਊਂਟਰ ਕੀਤਾ ਹੈ ਬਲਪ੍ਰੀਤ ਸਿੰਘ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ। ਉਹਨਾਂ ਨੇ ਕਿਹਾ ਕਿ ਇਟ ਇਜ਼ disingenuous and misleading to describe Mr. Bishnoi as a supporter of Khalistan। कि बिश्नोई कितों खालिस्तान का supporter हो गया, भी ये misinformation है। He is a gangster who has been in police custody since 2014। पिछले 10 साल तो लारेंस बिश्नोई पुलिस की कैद दे विच है। It is difficult to understand how India allows a gangster who has been in custody for almost 10 years to operate a criminal network out of prison and even conduct multiple interviews with media। ਹੁਣ ਉਹ ਬਠਿੰਡਾ ਜੇਲ੍ਹ 'ਚ ਹੈ ਜਾਂ ਦੂਜੇ ਉੱਥੋਂ ਵੀ ਉਹਦੇ ਇੰਟਰਵਿਊ ਬੜੇ ਨੈਸ਼ਨਲ ਚੈਨਲ 'ਤੇ ਵੀ ਚੱਲਦੇ ਨੇ। ਔਰ ਬਿਸ਼ਨੋਈ ਹੈਜ਼ ਓਪਨਲੀ ਡਿਕਲੇਅਰਡ ਦੈਟ ਹੀ ਅਪੋਜ਼ਿਸ ਖਾਲਿਸਤਾਨ, ਕਿ ਵੀ ਇੰਡੀਅਨ ਗੌਰਮੈਂਟ ਆਪਣੀਆਂ ਪ੍ਰੈਸ ਰਿਲੀਜ਼ 'ਚ ਉਹਦੇ ਨਾਲ ਜੋੜ ਰਹੀ ਹੈ, ਪਰ ਹਕੀਕਤ ਇਹ ਹੈ ਕਿ ਉਹ ਖਾਲਿਸਤਾਨ ਦਾ ਵਿਰੋਧੀ ਹੈ। ਫਿਰ ਉਹਨਾਂ ਨੇ ਕਿਹਾ ਕਿ ਭਾਈ ਉਹਨੇ ਤਾਂ ਜ਼ਿੰਮੇਵਾਰੀ ਲਈ ਹੋਈ ਹੈ ਸਿੱਧੂ ਮੂਸੇਵਾਲਾ ਦੇ ਮਰਡਰ ਦੀ,
ਜਿਹੜਾ ਸਿੱਧੂ ਮੂਸੇਵਾਲਾ ਬਰੈਂਪਟਨ ਹੀ ਪੜ੍ਹ ਕੇ ਗਿਆ, ਕੈਨੇਡਾ ਸਟੂਡੈਂਟ ਸੀ, ਉਹ ਰੁਕ ਵੀ ਸਕਦਾ ਸੀ ਇੱਥੇ ਆਪਣੇ ਪਿੰਡ ਵਾਪਸ ਜਾ ਕੇ, ਉਹਦੀ ਰਹਿਣ ਦੀ ਤਮੰਨਾ ਸੀ। It lacks credence to suggest that Bishnoi would be a supporter of pro-Khalistan groups, ਕਿ ਬਿਸ਼ਨੋਈ ਕਿੱਥੋਂ pro-Khalistan groups ਦਾ ਹੋ ਗਿਆ। ਔਰ ਇਸ ਨੂੰ ਜਿਹੜਾ ਬਿਲਕੁਲ ਸੀਸਸ ਦਾ ਜਿਹੜਾ ਹਾਇਲ ਆਫੀਸ਼ੀਅਲ ਰਿਹਾ ਹੈ ਮਿਸਟਰ ਡੈਨ ਸਟੈਂਟਨ, ਫਾਰਮਰ ਐਗਜ਼ੈਕਟਿਵ ਮੈਨੇਜਰ ਸੀ ਆਪਰੇਸ਼ਨਸ ਦਾ, ਉਹਨੇ ਇਸ ਦੇ ਉੱਤੇ ਇੰਡੀਆ ਨੂੰ ਭੰਨਿਆ ਚੰਗੀ ਤਰ੍ਹਾਂ। ਡੈਨ ਸਟੈਂਟਨ ਨੇ ਜੀ ਉਹਨੇ ਕਿਹਾ ਇੰਡੀਆ ਹੈਜ਼ ਹੈਡ ਏ ਨਾਨ ਸਟਾਪ ਕੈਂਪੇਨ to portray Canada as a haven for Khalistani terrorists and criminals since Prime Minister Justin Trudeau alleged that India was behind the killing of Hardeep Singh Nijjar। ਇਹ ਹੈ ਸੀਸਸ ਦਾ ਜਿਹੜੀ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਹੈ, ਉਹਦਾ ਸਾਬਕਾ ਐਗਜ਼ੈਕਟਿਵ ਮੈਨੇਜਰ ਨੇ ਇਹ ਗੱਲ ਕਹੀ, ਡੈਨ ਸਟੈਂਟਨ ਨੇ। ਉਹਨਾਂ ਨੇ ਕਿਹਾ ਜੀ ਇਹ ਲਗਾਤਾਰਤਾ ਨਾਲ ਇੰਡੀਆ ਪ੍ਰੋਪੇਗੈਂਡਾ ਕਰ ਰਿਹਾ ਜਦੋਂ ਤੋਂ ਜਸਟਿਨ ਟਰੂਡੋ ਨੇ ਇੰਡੀਆ ਨੂੰ ਐਕਸਪੋਜ਼ ਕੀਤਾ ਕਿ ਜੀ ਕੈਨੇਡਾ ਜਿਹੜਾ ਉਹ ਖਾਲਿਸਤਾਨੀ ਦਹਿਸ਼ਤਗਰਦਾਂ ਦਾ ਜਿਹੜਾ ਉਹ ਸੇਫ ਉਹਨਾਂ ਦੀ ਸ਼ਰਦ ਥਲੀ ਹੈ। ਔਰ ਇਹ ਉਹਨਾਂ ਨੇ ਕਿਹਾ ਕਿ ਮਿਸਟਰ ਸਟੈਂਟਨ ਸੈਡ ਇਨ ਹਿਜ਼ ਐਕਸਪੀਰੀਅੰਸ Indian authorities are generally unreliable when it comes to information they have on Canada's Sikh community and links to extreme। उन्होंने कहा जी बिल्कुल बेतबारे ने। और उन्हें it seems fishy that post Niger killing and all the fallout with Canada and India that now all of a sudden we have this wave of what India thinks is Khalistan criminal activity। उन्होंने कहा जी उधर वो निजर मारे है, इधर जस्टिन ट्रूडो ने ऑल ऑफ ए सडन ये हो गया जी देखो खालिस्तानिया दी ये फरौती और दूजा तीजा निकल रहा है। और उन्होंने कहा भी ये जड़ा मैं टू मी आई वुड ट्रीट इट विद अ बिट ऑफ स्कैप्टिसिज्म। हुण इस सारे दे नाल हुण एक पासे तां ये कैनेडियन मीडिया है ते जे तुसीं इंडियन मीडिया दी खबर चुकदे हो, NIA रेड्स 32 लोकेशंस against Lawrence Bishnoi gang, Babbar Khalsa International। Raids were conducted in Punjab, Haryana, Rajasthan, Uttar Pradesh, Delhi and Chandigarh। ਇਹ ਵੀ 11 ਜਨਵਰੀ ਦੀ ਡੇਟ ਲਾਈਨ ਦੀ ਖਬਰ ਹੈ ANI ਦੀ। ਹੁਣ ਉਹਨਾਂ ਨੇ ਬੱਬਰ ਖਾਲਸਾ ਔਰ ਬਿਸ਼ਨੋਈ ਗੈਂਗ ਨੂੰ ਜੋੜ ਕੇ ਉਹਨਾਂ ਨੇ ਕਿਹਾ ਜੀ 32 ਥਾਵਾਂ ਦੇ ਉੱਤੇ ਅਸੀਂ ਇਹਨਾਂ ਸਟੇਟਾਂ 'ਚ NIA ਨੇ ਰੇਡ ਕੀਤੇ ਨੇ ਔਰ ਇੱਥੋਂ ਉਹਨੂੰ ਚੁੱਕਿਆ। ਉੱਥੇ ਸਿੱਖ ਮੁੰਡਿਆਂ ਨੂੰ ਸਿੱਖ ਘਰਾਂ 'ਚੋਂ ਪੈਸੇ ਖਾ ਰਹੇ ਹੋਣਗੇ, ਉਹਨਾਂ ਦੀ ਤਲਾਸ਼ੀ ਦੇ ਬਹਾਨੇ ਘਰੋਂ ਜੋ ਉਹਨਾਂ ਨੂੰ ਮਿਲਦਾ ਚੁੱਕ ਕੇ ਲੈ ਜਾਂਦੇ ਨੇ, ਮੁੜ ਕੇ ਪੈਸੇ ਦੇ ਕੇ ਉਹ ਛੱਡਦੇ ਨੇ। ਤੇ ਇੱਧਰ ਉਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਲਗਾਤਾਰ ਜਿਵੇਂ ਉਹਨੇ ਸੀਸਸ ਦੇ ਸਾਬਕਾ ਅਧਿਕਾਰੀ ਨੇ ਕਿਹਾ ਡੈਨ ਸਟੈਂਟਨ ਨੇ ਕਿ ਵੀ ਜਦੋਂ ਦਾ ਜਸਟਿਨ ਟਰੂਡੋ ਨੇ ਇਹ ਇਹਨਾਂ ਦੇ ਉੱਤੇ ਚਾਰਜ ਲਾਇਆ, ਇਹ ਐਕਟੀਵਿਟੀ ਇੱਥੇ ਵੀ ਸ਼ੁਰੂ ਕਰ ਦਿੱਤੀ ਹੈ। ਔਰ ਉਹਨੂੰ ਜਿਹੜਾ ਕਿਵੇਂ ਇਹ ਕੈਨੇਡਾ ਨੂੰ ਬਦਨਾਮ ਵੀ ਕਰ ਰਹੇ ਨੇ, ਸਰਕਾਰ ਨੂੰ ਵੀ ਦੱਸ ਰਹੇ ਨੇ ਕਿ ਵੀ ਇਨਇਫੈਕਟਿਵ ਹੈ, ਪਰ ਨਾਲ ਦੀ ਨਾਲ ਖਾਲਿਸਤਾਨ ਦੀ ਮੂਵਮੈਂਟ ਨੂੰ ਵੀ ਬਦਨਾਮ ਕਰ ਰਹੇ ਨੇ। ਜੀ ਡਾਕਟਰ ਸਾਹਿਬ ਬਿਲਕੁਲ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ।